ये खास किस्म के पराठे ने ਜਿਹੜੇ ਸਾਨੂੰ ਸਿਰਫ ਪਾਕਿਸਤਾਨ ਦੇ ਵਿੱਚ ਇੱਕ ਜਗ੍ਹਾ ਤੋਂ ਮਿਲਣਗੇ ਅਤੇ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ, ਲਿਹਾਜ਼ਾ ਅਸੀਂ ਇਹਨੂੰ ਬੜੀ ਮਹਦੂਦ ਤਾਦਾਦ ਨਾਲ ਬਣਾ ਰਹੇ ਹਾਂ ਕਿ ਇਹਦੀ ਸਾਡੇ ਕੋਲ ਡਿਮਾਂਡ ਪੂਰੀ ਨਹੀਂ ਹੋ ਰਹੀ। ਇਹ ਖਾਸ ਕਿਸਮ ਦੇ ਬਣਦੀ ਵੀ ਇੱਕ ਚੁੱਲ੍ਹੇ 'ਤੇ ਹੈ और गैस कम है जिसकी वजह से टाइम ज़्यादा लग रहा है। कि ਅਸੀਂ एक खास किस्म ਦੇ ਬਣਾ ਰਹੇ ਹਾਂ ਜਿਹਦੇ ਨਾਲ ਕਿ ਬੜੀਆਂ ਬਿਮਾਰੀਆਂ ਦਾ ਇਲਾਜ ਹੈ। ਹਾਂ ਢਿੱਡ 'ਤੇ ਜਾ ਕੇ ਢਿੱਡ ਭਰ ਦਿੰਦਾ ਨਰਮ ਢਿੱਡ ਦੇ ਵਿੱਚ ਨਰਮ ਬਿਲਕੁਲ ਕਿ ਇਹਦੇ ਨਾਲ ਸ਼ੂਗਰ ਨਹੀਂ ਹੁੰਦੀ, ਇਹਦੇ ਨਾਲ blood pressure ਨਹੀਂ ਹੁੰਦਾ। ਨਾਲ ਲਿਖ ਉੱਤੇ ਵੇਖੀ ਐਵੇਂ ਵਾਇਰਲ ਹੋਏਗਾ। ਚਲੋ ਚਲੋ ਪਰੌਂਠਾ ਬਣਦਾ ਕਿਵੇਂ? ਹਾਂ ਇਹਨੂੰ ਦੱਸ ਉੱਤੇ ਲਿਖ ਵੇ ਪਰੌਂਠਾ ਬਣਾਉਣੇ ਦਾ ਤਰੀਕਾ। ਇਹਦੇ ਨਾਲ ਬਲੱਡ ਪ੍ਰੈਸ਼ਰ ਸ਼ੂਗਰ ਸਹੀ ਕਰਨੇ, ਇਹਦੇ ਨਾਲ ਮੇਰੀ ਇਹ ਬਿਮਾਰੀ ਠੀਕ ਹੁੰਦੀ ਹੈ, ਇਹਦੇ ਨਾਲ ਥਕਾਵਟ ਦੂਰ ਹੁੰਦੀ। ਫਰਾਡ ਐਂਡ ਮਿਸਯੂਜ਼ ਨਹੀਂ ਕਰਨਾ। चलो ਉਹ ਇਹ ਨਾਲ ਲਿਖ ਦਿਆ फिर दोबारा ऑयल अच्छा और अगर ये घी के नाल होंदा तो क्या ही ਇਹ ਮੁਗਲ ਬਾਦਸ਼ਾਹ ਦਾ ਖਾਸ ਤੋਹਫਾ ਸੀ। हाँ मिसयूज नहीं करने मिसयूज नहीं करवाएगा। और ऐसे करना है। तीन उंगलों ਹਾਂ पे ਠੀਕ ਹੈ ਠੀਕ ਹੈ ਠੀਕ ਛੇਤੀ ਕਰ ਛੇਤੀ ਕਰ। ये तो हाँ, तीन उंगलियां पे। ਉਹ ਯਾਰ ਘਰ ਰੱਖਿਆ ਕਰ ਘਰ ਅੰਦਰ हाँ नेट पे चढ़ानी है। ਹਾਂ हाँ बे अबे ਇਹ ਆਏ ਇਹ ਪਾਕਿਸਤਾਨ ਦੇ ਸਭ ਤੋਂ ਬਿਹਤਰੀਨ ਨੇ हाँ ਮੁਗਲਾਨੀ ਨੇ घर के पराठे। शहनशाही। कैमरा ऑन नहीं किया है कि एवं ही